ਗੱਡੀ ਆਈ ਸੀ ਸਾਡੇ ਕੋਲ ਪਰਾਡੋ TX। ਕੰਮ ਹੋ ਰਿਹਾ ਇਸ ਗੱਡੀ ਦਾ, ਚੈੱਕ ਕਰਵਾਓ। ठीक है, उस साइड भी चेक करवाओ जाके, उस साइड जाओ। इस गड्डी का मसला ही स्टार्टिंग का बस। ठीक है, ग्रिपां 'च पानी गया है, फुल पानी सी ग्रिपां 'च ना। यह TX या TXZ नूं ZX नूं फॉल्ट है कि जिस टाइम तुसीं गड्डी सर्विस करांदे हो ना तो यह मसला आ जाता ग्रिपां का। जे किसी भी भाई ने अपनी गड्डी का कोई काम करवाना है पराडो का इलैक्ट्रिक या AC का, ਅਸੀਂ ਖਾਲੀ ਕਾਰ AC ਸਰਵਿਸ ਨਹੀਂ ਕਰਦੇ, ਨਾ ਵਾਇਰਿੰਗਾਂ ਵੀ ਸਰਵਿਸ ਕਰੀਦਾ। ਕਿਸੇ ਨੇ ਵੀ ਕੰਮ ਕਰਾਉਣਾ ਹੈ ਆਪਣੀ ਵਰਕਸ਼ਾਪ ਵੇਖ ਸਕਦੇ ਹੋ, 24 ਘੰਟੇ ਓਪਨ ਹੈ, ਕੰਮ ਹੋ ਰਿਹਾ ਮਾਸ਼ਾਅੱਲਾ। ਦਰਵਾਜ਼ਾ ਬੇਸ਼ੱਕ ਬੰਦ ਹੈ, ਦਰਵਾਜ਼ਾ ਵਰਕਸ਼ਾਪ ਦਾ ਬੰਦ ਹੈ, ਲੇਕਿਨ ਅਸੀਂ ਫਿਰ ਵੀ ਕੰਮ ਕਰ ਰਹੇ ਹਾਂ। ਕਿਸੇ ਵੀ ਭਾਈ ਨੇ ਆਪਣੀ ਗੱਡੀ ਦਾ ਕੰਮ ਕਰਵਾਉਣਾ ਹੈ ਤੇ ਆ ਕੇ ਕਰਵਾ ਸਕਦਾ। ਓਕੇ।